ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ। ਜਿਸ ਤਰ੍ਹਾਂ ਤੁਹਾਨੂੰ ਦੱਸਿਆ ਇਸ ਨਵੇਂ ਸਾਲ ਦੇ ਵਿੱਚ ਕਿਸ ਤਰ੍ਹਾਂ ਅਸੀਂ ਆਪਣੇ ਆਪ ਨੂੰ ਇੱਕ ਨਵੇਂ ਸਫ਼ਰ ਤੇ ਇੱਕ ਨਵੇਂ ਪਹਿਲੂ ਦੇ ਵਿੱਚ ਫੁੱਲੀ ਇਮਰਸ ਕਰ ਸਕਦੇ ਹਾਂ। ਸਾਡੀ ਕਮਿਊਨਿਟੀਜ਼ ਦੇ ਵਿੱਚ ਖਾਸ ਕਰਕੇ ਜੋ ਬਾਹਰਲੇ ਮੁਲਕਾਂ ਦੇ ਵਿੱਚ ਰਹਿੰਦੀਆਂ ਇੱਕ ਮਾਈਂਡ ਸੈਟ ਹੋ ਜਾਂਦਾ ਹੈ। ਜਿਸ ਤਰ੍ਹਾਂ ਇੱਥੇ ਦੇ ਲੋਕਾਂ ਦੇ ਵਿੱਚ ਇੱਕ ਸੋਚਣ ਦਾ ਤਰੀਕਾ ਹੈ ਕਿ ਨਵੇਂ ਸਾਲ ਦੇ ਵਿੱਚ ਨਵੇਂ ਰੈਜ਼ੋਲੂਸ਼ਨਸ, ਚੰਗਿਆਈਆਂ, ਨਵੇਂ ਕੁਛ ਇਹੋ ਜਿਹੇ ਤੁਸੀਂ ਕਹਿ ਲਓ ਰਹਿਣ ਦੇ ਤਰੀਕੇ ਅਪਣਾਉਣੇ ਚਾਹੀਦੇ ਜਿਹਦੇ ਨਾਲ ਤੁਹਾਡੀ ਜ਼ਿੰਦਗੀ, ਤੁਹਾਡੇ ਪਰਿਵਾਰ ਦੀ, ਤੁਹਾਡੀ ਕਮਿਊਨਿਟੀ ਦੀ ਜ਼ਿੰਦਗੀ ਦੇ ਵਿੱਚ ਕੁਛ ਚੰਗਿਆਈ ਹੋਏ, ਕੁਛ ਪੋਜ਼ੀਟਿਵ ਚੇਂਜ ਹੋਏ। ਸੋ ਇਨ ਚੀਜ਼ਾਂ ਨੂੰ ਲੈ ਕੇ ਖਾਸ ਕਰਕੇ ਅੱਜ ਦੀ ਡੇਟ ਦੇ ਵਿੱਚ ਇਸ ਕਲਾਈਮੇਟ ਦੇ ਵਿੱਚ ਜਿੱਥੇ ਕਿੰਨੀ ਨੈਗੇਟਿਵਿਟੀ ਸਾਡੇ ਆਲੇ ਦੁਆਲੇ ਪਾਈ ਜਾਂਦੀ ਹੈ, ਕਿਸ ਤਰ੍ਹਾਂ ਅਸੀਂ ਸੋਚ ਸਕਦੇ ਹਾਂ, ਇੱਕ ਪੋਜ਼ੀਟਿਵ ਸੋਚ ਅਪਣਾ ਸਕਦੇ ਹਾਂ, ਖਾਸ ਕਰਕੇ ਜਦੋਂ ਅਸੀਂ ਬਾਹਰਲੀ ਕਮਿਊਨਿਟੀਜ਼ ਦੇ ਨਾਲ ਇੰਟਰੈਕਟ ਕਰਦੇ ਹਾਂ। ਸੋ ਇਸ ਡਿਸਕਸ਼ਨ ਦੇ ਵਿੱਚ ਮੈਨੂੰ ਇੰਨੀ ਖੁਸ਼ੀ ਹੋ ਰਹੀ ਹੈ ਕਿ ਇੱਕ ਇਹੋ ਜਿਹੇ ਇੰਡੀਵਿਜੂਅਲ ਸਾਡੇ ਨਾਲ ਜੁੜੇ ਹਨ ਜਿਨ੍ਹਾਂ ਨੂੰ ਅੰਗਰੇਜ਼ੀ ਸ਼ਬਦਾਂ ਦੇ ਵਿੱਚ ਡਿਸਕ੍ਰਾਈਬ ਕਰਨਾ ਹੋਏ ਤਾਂ ਅਸੀਂ ਇੱਕ ਥਾਟ ਲੀਡਰ ਦੇ ਥਾਟ ਡਿਸਕ੍ਰਾਈਬ ਕਰ ਸਕਦੇ ਹਾਂ। ਬਟ ਸਾਡੀ ਕਮਿਊਨਿਟੀ ਦੇ ਵਿੱਚ ਅਸੀਂ ਤਾਂ ਸਿਰਫ ਉਹਨਾਂ ਨੂੰ ਇੱਕ ਤੁਸੀਂ ਕਹਿ ਲਓ ਸ਼ਾਈਨਿੰਗ ਸਟਾਰ, ਇੱਕ ਪੋਜ਼ੀਟਿਵ ਰੇ ਆਫ ਲਾਈਟ ਅਤੇ ਇੱਕ ਵਿਜ਼ਡਮ ਦੇਣ ਵਾਲੇ ਇੰਡੀਵਿਜੂਅਲ ਦੀ ਤਰ੍ਹਾਂ ਵੇਖਦੇ ਹਾਂ। ਸੋ ਮੈਨੂੰ ਜਿਸ ਤਰ੍ਹਾਂ ਕਿਹਾ ਬਹੁਤ ਹੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਇੱਕ ਵਾਰੀ ਫਿਰ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਜੁੜ ਰਹੇ ਹਨ ਲੰਡਨ ਤੋਂ ਡਾਕਟਰ ਮਨਦੀਪ ਕੌਰ ਰਾਏ। ਸਭ ਤੋਂ ਪਹਿਲੇ ਡਾਕਟਰ ਮਨਦੀਪ, ਸੋ ਗੁੱਡ ਟੂ ਹੈਵ ਯੂ ਅਗੇਨ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। Not only so good to have you again, but Happy New Year, Dr. Mandeep. It's so good to see you in 2024. ਭਾਵੇਂ ਅਸੀਂ ਸਕਰੀਨ ਤੇ ਹੀ ਸਕਾਈਪ ਰਾਹੀਂ ਇੱਕ ਦੂਜੇ ਨਾਲ ਇੱਕ ਵਾਰੀ ਫਿਰ ਗੱਲ ਕਰ ਰਹੇ ਹਾਂ, ਬਟ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਤੁਸੀਂ ਫਿਰ ਸਾਡੇ ਨਾਲ ਜੁੜੇ। ਸਾਡੇ ਦਰਸ਼ਕਾਂ ਨੂੰ ਵੀ ਪਤਾ ਹੈ ਕਿ ਤੁਹਾਡਾ ਜੋ ਡੇ ਟੂ ਡੇ ਸਕੈਜੂਲ ਰਹਿੰਦਾ ਹੈ, ਟਰੈਵਲ ਦਾ ਸਕੈਜੂਲ, ਕੰਮ ਦਾ ਸਕੈਜੂਲ, ਸਪੀਕਿੰਗ ਇੰਗੇਜਮੈਂਟਸ, ਯੂ ਆਰ ਆਲ ਓਵਰ ਦ ਵਰਲਡ ਆਲ ਦ ਟਾਈਮ। ਵੱਡੀ ਵੱਡੀ ਕੰਪਨੀਜ਼ ਦੇ ਵਿੱਚ ਜਾ ਕੇ ਤੁਸੀਂ ਉਹਨਾਂ ਨੂੰ ਲੀਡਰਸ਼ਿਪ ਦਿੰਦੇ ਹੋ। ਐਂਡ we'll talk a little bit about some of your recent endeavors in this regard. But ਸਭ ਤੋਂ ਪਹਿਲੇ ਡਾਕਟਰ ਮਨਦੀਪ, ਇਸ ਨਵੇਂ ਸਾਲ ਦੇ ਵਿੱਚ ਤੁਸੀਂ ਕੀ ਉਮੀਦ, ਕੀ ਵਿਜ਼ਨ ਲੈ ਕੇ ਇਹ ਸਾਲ ਤੁਸੀਂ ਸ਼ੁਰੂ ਕੀਤਾ ਹੈ? ਐਂਡ ਮੈਂ ਚਾਹਾਂਗੀ ਸਾਨੂੰ ਵੀ ਤੁਸੀਂ ਥੋੜ੍ਹੀ ਜਿਹੀ ਵਿਜ਼ਡਮ ਦਿਓ ਕਿ ਕਿਸ ਤਰ੍ਹਾਂ ਅਸੀਂ ਵੀ ਜਦੋਂ ਇਹ ਨਵੇਂ ਸਾਲ, ਨਵੇਂ ਸਫ਼ਰ 'ਤੇ ਸ਼ੁਰੂ ਕਰ ਰਹੇ ਹਾਂ, ਆਪਣੇ ਆਪ ਨੂੰ ਇਸ ਪਾਸੇ ਤੋਰ ਰਹੇ ਹਾਂ, ਕਿ ਸਾਨੂੰ ਕਿਸ ਤਰ੍ਹਾਂ ਇਹ ਚੀਜ਼ਾਂ ਬਾਰੇ ਸੋਚਣਾ ਚਾਹੀਦਾ ਹੈ। ਸੋ ਪਹਿਲਾਂ ਨਵੇਂ ਸਾਲ ਦੀਆਂ ਵਧਾਈਆਂ ਤੁਹਾਨੂੰ। ਐਂਡ ਥੈਂਕ ਯੂ ਕਿ ਮੈਂ ਤੁਹਾਨੂੰ ਫਿਰ ਇੱਕ ਵਾਰੀ ਫਿਰ ਗੱਲ ਕਰ ਸਕਦੀ ਹਾਂ। ਸੋ ਤੁਸੀਂ ਵਿਜ਼ਨ ਪੁੱਛਦੇ ਸੀ ਕਿ ਹਾਊ ਡੂ ਯੂ ਵਿਜ਼ਨ ਦ ਨਿਊ ਈਅਰ। ਸੋ ਬਹੁਤ ਤਰ੍ਹਾਂ ਦੇ ਤਰੀਕੇ ਆ। ਇੱਕ ਹੁੰਦਾ ਕਿ ਤੁਸੀਂ ਸੋਚਣਾ ਕਿ ਮੇਰਾ ਸਾਲ ਮੈਂ ਕਿਸ ਤਰ੍ਹਾਂ ਐਂਗਲ ਕਰਨਾ ਚਾਹੁੰਦੀ ਹਾਂ ਦਿਸ ਈਅਰ ਨੂੰ। ਈਵਨ ਜੇ ਅਸੀਂ ਇੱਕ ਡਿਗਰੀ ਚੇਂਜ ਕਰੀਏ, ਜਿੱਦਾਂ ਜੇ ਤੁਸੀਂ ਜਹਾਜ਼ ਨੂੰ ਇੱਕ ਡਿਗਰੀ ਐਂਗਲ ਕਰੋ, ਥੋੜ੍ਹਾ ਕੀ ਡਿਫਰੈਂਟ, ਇੱਕ ਡਿਗਰੀ ਨਾਲ ਉਹ ਜਹਾਜ਼ ਕਿੱਥੇ ਤੋਂ ਕਿੱਥੇ ਪਹੁੰਚ ਜਾਂਦਾ, ਉਹਦੀ ਪੂਰੀ ਟ੍ਰੈਜੈਕਟਰੀ ਡਿਫਰੈਂਟ ਹੋ ਜਾਂਦੀ ਹੈ। ਐਂਡ ਸੋ ਅਸੀਂ ਪਹਿਲਾਂ ਗੱਲ ਕਰਦੇ ਸੀ ਰੈਜ਼ੋਲੂਸ਼ਨਸ ਬਾਰੇ, ਐਂਬੀਸ਼ਨ ਬਾਰੇ। ਸੋ ਜੇ ਤੁਸੀਂ ਸੋਚੋ ਕਿ ਮੈਂ ਐਟ ਦੀ ਐਂਡ ਆਫ ਦ ਈਅਰ ਇੱਥੇ ਪਹੁੰਚਣਾ ਚਾਹੂੰਗੀ ਜਾਂ ਇੱਥੇ ਪਹੁੰਚਣਾ ਚਾਹੂੰਗੇ, ਫਿਰ ਉਹ ਤੋਂ ਜੇ ਤੁਸੀਂ ਸਹੀ 10 objectives ਲੈ ਕੇ, ਉਹ ਤਿੰਨੇ ਹੀ objectives ਮੈਂ ਸੋਚਣਾ ਜੇ ਮੈਂ ਆ ਅਚੀਵ ਕਰਨਾ ਹੋਵੇ ਮੈਨੂੰ ਕਿਹੜੇ ਸਟੈਪ ਲੈਣੇ ਪਊਗੇ, ਇਸ ਹਫ਼ਤੇ ਕੀ ਕਰਨਾ ਪਊਗਾ। ਪਹਿਲਾਂ ਮੈਂ ਕਰਨਾ ਕੀ ਇਹ ਚਾਹੁੰਦੀ ਹਾਂ, ਜੇ ਚਾਹੁੰਦਾ ਹਾਂ। ਸੈਕਿੰਡ, ਮੈਂ ਕਾਹਤੇ ਕਰਨਾ ਚਾਹੁੰਦੇ ਹਾਂ। ਐਂਡ ਦੈਨ ਥਰਡ, ਉੱਥੇ ਕਿੱਦਾਂ ਪਹੁੰਚੂਗੇ। ਸੋ ਜਦੋਂ ਤੁਹਾਨੂੰ ਵੇ, ਮੈਨਰ, ਰੂਟ ਪਤਾ ਨਹੀਂ ਹੈਗਾ, even just the next 2 steps ਜੇ ਤੁਸੀਂ ਕਹਿ ਦਿਓ, that's enough. And every time ਤੁਸੀਂ ਉਸ ਚੀਜ਼ ਨੂੰ ਕਿ ਮੈਂ ਇਸ ਹਫ਼ਤੇ ਦੇ ਵਿੱਚ ਆ ਕਰਨਾ ਆ, ਕਿ ਮੈਂ ਹਰੇਕ ਦਿਨ ਉੱਠ ਕੇ ਆ ਡੈਫੀਨਿਟਲੀ ਕਰੂੰਗਾ। ਜੇ ਉਹੀ ਕਦਮ ਤੁਹਾਡੇ ਜਿੱਦਾਂ ਪੱਕੇ ਹੋ ਜਾਵੇ ਐਂਡ ਉਹੀ ਹੈਬਿਟ ਬਣ ਜਾਵੇ, ਦੈਨ ਤੁਸੀਂ ਸੋਚ ਲਓ ਕਿ ਮੇਰਾ ਸਾਲ ਹੀ ਪੂਰਾ ਇਸ ਜਿੱਦਾਂ ਜਹਾਜ਼ ਦੀ ਟ੍ਰੈਜੈਕਟਰੀ ਚੇਂਜ ਹੋ ਗਈ। ਪਹਿਲਾਂ ਮੈਂ ਉਹ ਕਹਿਣਾ ਸੀ। ਸੈਕਿੰਡ ਚੀਜ਼ ਮੈਂ ਕਹਿਣਾ ਸੀ ਕਿ ਜੇ ਤੁਸੀਂ ਸੋਚ ਲਓ ਕਿ ਜੇ ਮੈਂ ਉਹ ਆਬਜੈਕਟਿਵ ਚਾਹੁੰਦੇ ਅਸੀਂ ਸਾਲ ਦੇ ਵਿੱਚ ਆ ਬੰਦ ਹੋ ਜਾਵੇ, ਫਿਰ ਮੈਨੂੰ ਇੱਕ ਦਿਨ ਦੇ ਵਿੱਚ as in the next 24 hours ਤੁਸੀਂ ਕੀ ਕਰਨਾ ਚਾਹੋਗੇ, like the next time we connect with your program, ਕੀ ਹੋਣਾ ਚਾਹੋਗਾ। might be you need to speak to someone, right. Might be you need to enroll someone, whatever it is, to make sure that you do it within 24 hours. And ਤੀਸਰੀ ਚੀਜ਼
ਕਿ ਅਸੀਂ ਕਹਿ ਸਕਦੇ ਹਾਂ ਕਿ ਅਸੀਂ ਆਹ ਕਰਨਾ ਚਾਹਾਂਗੇ, ਕਿ ਅਸੀਂ ਇਸ ਟਾਈਮ ਤੇ ਕਰਨਾ ਚਾਹਾਂਗੇ, ਤੇ ਜੇ ਕਿਸੇ ਨੂੰ ਪਤਾ ਨਹੀਂ ਫਿਰ ਜੇ ਉਹ ਹੋਵੇ ਨਾ ਤੁਸੀਂ ਜਿੱਦਾਂ ਮੁੱਕਰ ਜਾਂਦੇ ਆ। ਪਰ ਜੇ ਤੁਸੀਂ ਕਿਸ ਨੂੰ ਬਤਾ ਦਿਓ ਕੋਈ ਅਕਾਊਂਟੇਬਿਲਿਟੀ ਪਾਰਟਨਰ, ਐਗਜ਼ੈਕਟਲੀ, ਉਹਦੇ ਨਾਲ ਬਹੁਤ ਫਰਕ ਪੈ ਜਾਂਦਾ। You know, it's such an interesting ਜੋ ਤੁਸੀਂ ਇਹ ਸੁਝਾਅ ਕਿੱਥੇ ਇਹਦਾ ਜ਼ਿਕਰ ਕੀਤਾ ਕਿ ਲੋਕਾਂ ਨੂੰ ਦੱਸ ਕੇ ਕਿ ਕੀ ਤੁਹਾਡੇ ਗੋਲਸ ਹਨ, ਉਹਦੇ ਵਿੱਚ ਕੀ ਫਾਇਦੇ ਹੈਗੇ। ਉੱਦਾਂ ਅਸੀਂ ਸੋਚਦੇ ਹਾਂ ਜਿੱਦਾਂ ਪੁਰਾਣੀ ਸੋਚ ਵੀ ਹੈਗੀ ਆਪਣੀ ਦੇਸੀਆਂ ਦੇ ਵਿੱਚ ਕਿ ਆਪਣਾ ਗੁੜ ਛੁਪਾ ਕੇ ਖਾਓ, ਇਹੋ ਜਿਹੀ ਚੀਜ਼, ਰਾਈਟ। ਤੁਸੀਂ ਆਪਣੇ ਲਈ ਕੁਛ ਕਰਨਾ ਹੈ, ਉਹਨੂੰ ਆਪ ਤੱਕ ਹੀ ਰੱਖਿਓ, ਦੂਜਿਆਂ ਨੂੰ ਨਾ ਦੱਸਿਓ। ਬਟ ਜਦੋਂ ਅਸੀਂ ਇਹੋ ਜਿਹੀ ਪੋਜ਼ੀਟਿਵ ਚੇਂਜ ਦੀ ਗੱਲ ਕਰਦੇ ਹਾਂ, ਐਕਚੁਅਲੀ ਇਟ ਮੇਕਸ ਅ ਡਿਫਰੈਂਸ। ਅਗਰ ਖਾਸ ਕਰਕੇ ਤੁਸੀਂ ਆਪਣੇ ਜੋ ਤੁਹਾਡੇ ਕਰੀਬ ਹਨ, ਦੋਸਤ ਮਿੱਤਰ ਪਰਿਵਾਰ, ਉਹਨਾਂ ਨੂੰ ਤੁਸੀਂ ਦੱਸੋ ਕਿ ਮੈਂ ਇਹ ਅਕੰਪਲਿਸ਼ ਕਰਨਾ ਚਾਹੁੰਦਾ, ਇਹ ਗੋਲ, ਇਹ ਮੰਜ਼ਿਲ ਤੱਕ ਦੌੜ ਰਹੇ ਹਾਂ, ਉਹਨਾਂ ਦਾ ਹੌਸਲਾ ਤੁਹਾਡੇ ਨਾਲ ਜੁੜ ਕੇ ਤੁਹਾਡਾ ਵੀ ਹੌਸਲਾ ਹੋਰ ਬੁਲੰਦ ਹੁੰਦਾ ਹੈ। ਐਂਡ ਲਾਈਕ ਯੂ ਸੈਡ, ਮੋਸਟ ਇੰਪੋਰਟੈਂਟਲੀ ਅਕਾਊਂਟੇਬਿਲਿਟੀ। ਡਾਕਟਰ ਮਨਦੀਪ, ਯੂ ਨੋ, ਜਦੋਂ ਅਸੀਂ ਆਪਣੀ ਕਮਿਊਨਿਟੀ ਵੱਲ ਵੇਖਦੇ ਹਾਂ, ਵੀ ਆਰ ਸੋ ਲੱਕੀ। ਐਂਡ ਤੁਹਾਡੀ ਜੋ ਬੁੱਕ ਹੈਗੀ ਜਿਹਦੇ ਵਿੱਚ ਤੁਸੀਂ ਅਫਕੋਰਸ ਇੰਨੇ ਲੋਕਾਂ ਨੂੰ, ਇੰਨੇ ਵੱਖ-ਵੱਖ ਮੁਲਕਾਂ ਦੇ ਵਿੱਚ ਉਹਨਾਂ ਤੋਂ ਗਾਈਡੈਂਸ ਲਿੱਤੀ ਹੈ, ਉਹਨਾਂ ਦੀ ਵੈਲਿਊਜ਼ ਬਾਰੇ, ਯੂ ਨੋ, ਉਹ ਚੀਜ਼ ਇੱਕ ਪੈਰਲਲ ਟਰੈਕ 'ਤੇ ਚੱਲਦੀ ਹੈ ਆਪਣੀ ਸਿੱਖੀ ਦੇ ਨਾਲ। ਆਪਣੀ ਸਿੱਖੀ ਦੇ ਵਿੱਚ ਸਾਡੇ ਕੋਲ ਇੱਕ ਖਜ਼ਾਨਾ ਹੈ, you know, on moral values, on how to live, how to approach society. But ਕਦੀ ਕਵਾਰ ਖਾਸ ਕਰਕੇ ਬਾਹਰਲੇ ਮੁਲਕਾਂ ਦੇ ਵਿੱਚ ਜਦੋਂ ਅਸੀਂ ਰਹਿੰਦੇ ਹਾਂ, ਸੈਟਲ ਹੁੰਦੇ ਹਾਂ, ਸਾਡੇ ਪਰਿਵਾਰ ਇੱਥੇ ਵੱਸਦੇ ਹੈ, ਜੰਪਲ ਹੁੰਦਾ ਹੈ ਨਿਆਣਿਆਂ ਦਾ, ਉਨ ਚੀਜ਼ਾਂ ਦੇ ਨਾਲ ਇਨ ਪ੍ਰੈਕਟਿਸ ਜੁੜਨਾ ਥੋੜ੍ਹਾ ਔਖਾ ਹੋ ਜਾਂਦਾ ਹੈ, ਰਾਈਟ। ਹਾਊ ਵੁੱਡ ਯੂ ਸੇ, ਅਗਰ ਤੁਸੀਂ ਕਿਸੇ ਬਾਹਰਲੀ ਕਮਿਊਨਿਟੀ ਦੇ ਮੈਂਬਰ ਨੂੰ ਦੱਸਣਾ ਹੋਏ, ਬਿਕੋਜ਼ ਤੁਹਾਡੀ ਤਾਂ ਗੱਲ ਕਿੰਨੇ ਜਾਣਿਆਂ ਨਾਲ ਹੁੰਦੀ ਹੈ, ਕਿੰਨੇ ਬੈਕਗਰਾਊਂਡਸ ਦੇ ਲੋਕਾਂ ਦੇ ਨਾਲ ਹੁੰਦੀ ਹੈ, ਹਾਊ ਵੁੱਡ ਯੂ ਟੈਲ them that ਸਿੱਖੀ ਦੇ ਵਿੱਚ ਕਿਸ ਤਰ੍ਹਾਂ ਸਾਨੂੰ ਗਾਈਡੈਂਸ ਮਿਲਦੀ ਹੈ ਆਪਣਾ ਹੌਸਲਾ ਵਧਾਉਣ ਲਈ, ਕੋਈ ਨਵਾਂ ਚੇਂਜ, ਕੋਈ ਆਬਜੈਕਟਿਵ ਨੂੰ ਹਾਸਲ ਕਰਨ ਲਈ ਜਾਂ ਕਿਸੇ ਚੈਲੰਜ ਨੂੰ ਓਵਰਕਮ ਕਰਨ ਲਈ, ਇਨ ਚੀਜ਼ਾਂ ਨੂੰ ਅਸੀਂ ਕਿਸ ਤਰ੍ਹਾਂ ਇਹਨਾਂ ਦਾ ਪ੍ਰਚਾਰ ਬਾਹਰਲੀ ਕਮਿਊਨਿਟੀਜ਼ ਦੇ ਵਿੱਚ ਕਰ ਸਕਦੇ ਹਾਂ, ਜਿਨ੍ਹਾਂ ਨੂੰ ਸ਼ਾਇਦ ਪਤਾ ਨਾ ਹੋਏ ਕਿ ਸਿੱਖੀ ਦੇ ਵਿੱਚ ਸਾਨੂੰ ਕੀ ਕੁਛ ਗਾਈਡੈਂਸ ਆਲਰੇਡੀ ਦਿੱਤੀ ਗਈ ਹੈ। ਐਂਡ ਅਸੀਂ ਵੀ ਕਦੀ ਕਵਾਰ ਨਾ ਉਹ ਲੋਸਟ ਇਨ ਟਰਾਂਸਲੇਸ਼ਨ ਜੇ ਹੋ ਜਾਂਦੇ ਹੈ। ਇੱਕ ਸਾਡਾ ਲਗਾਵ ਆਪਣੀ ਸਿੱਖੀ ਦੇ ਨਾਲ, ਆਪਣੇ ਪਿਛੋਕੜ ਦੇ ਨਾਲ, ਅਤੇ ਇੱਕ ਨਵੀਂ ਜੋ ਜ਼ਿੰਦਗੀ ਸਾਡੀ ਵਸੀ ਹੁੰਦੀ ਹੈ ਉਹਦੇ ਨਾਲ ਵੀ ਸਾਨੂੰ ਖਿੱਚ ਮਿਲਦੀ ਹੈ। ਹਾਊ ਡੂ ਯੂ ਰੈਕਨਸਾਈਲ ਦੈਟ when you have those kind of conversations? ਮੈਨੂੰ ਇੱਕ ਚੀਜ਼ ਸਿੱਖੀ 'ਚ ਜਿਹੜੀ ਫੰਡਾਮੈਂਟਲ ਚੀਜ਼ ਹੈ ਸਿੱਖੀ ਮੈਂ, ਕਿ ਅਸੀਂ ਹਮੇਸ਼ਾ ਸਰਬੱਤ ਦਾ ਭਲਾ ਸੋਚ ਰਹੇ ਹਾਂ। ਹਮੇਸ਼ਾ ਹਰੇਕ ਅਰਦਾਸ ਮੈਂ ਅਸੀਂ ਇਹੀ ਇੱਦਾਂ ਹੀ ਐਂਡ ਕਰਦੇ ਹਾਂ। ਸੋ ਜਦੋਂ ਤੁਸੀਂ ਸੋਚਦੇ ਆਪਣੀ ਵਿਜ਼ਨ ਬਾਰੇ, ਕਿ ਜੇ ਉਸ ਵਿਜ਼ਨ ਦੀ ਵਾਈ, ਉਹਦੀ ਰੀਜ਼ਨਿੰਗ ਹੈਗੀ ਕਿ ਇਹ ਕਿਸੇ ਹੋਰ ਲਈ ਜਿੱਦਾਂ ਬੈਨੀਫੀਸ਼ੀਅਲ ਹੋਗੀ, ਇਹ ਕਿਸੇ ਹੋ, ਅਸੀਂ ਜਿੱਦਾਂ ਸੇਵਾ ਲਈ ਕਰਦੇ ਹਾਂ, ਹਾਂਜੀ, it doesn't mean that it's not related to earning money or not earning money. Right. It's that other people are benefiting. And ਜੇ other people are benefit ਕਰਦੇ ਆ, ਪਹਿਲਾਂ ਤਾਂ ਜਿਹੜੇ ਤੁਸੀਂ accountability partner, ਤੁਸੀਂ ਜਿਹੜੀ ਤੁਸੀਂ ਉਹ ਗੱਲ ਹੀ ਕਰਨੀ ਹੈ, ਤੁਸੀਂ ਡਿਫਰੈਂਟਲੀ ਕਰੋਗੇ, ਉਹਨਾਂ ਨੂੰ ਇਨਰੋਲ ਸੌਖਾ ਕਰ ਲਓਗੇ। ਸੈਕਿੰਡ, ਕਿ ਇਹ ਸਿੱਖੀ ਦੀ ਫੰਡਾਮੈਂਟਲ ਚੀਜ਼ ਆ, ਸੇਵਾ is really core and for it to be of others. And ਫਿਰ ਤੁਹਾਡਾ ਜਿਹੜੀਆਂ ਛੋਟੀਆਂ ਪ੍ਰੋਬਲਮਸ ਤੁਹਾਨੂੰ ਆਉਂਦੀਆਂ, ਉਹ ਛੋਟੀਆਂ ਹੀ ਰਹਿ ਜਾਂਦੀਆਂ, ਕਿਉਂਕਿ you're playing a much bigger game for a much bigger purpose and a much bigger reason, mission. And then I think ਉਹ ਸਿੱਖੀ ਦੀ most, ਜੇ ਮੈਂ ਦੇਖਾਂ last year, might be last year or the year before, ਜਦੋਂ Australia, the year began with Australia में forest fire ਹੋ ਰਹੀ ਸੀ, and ਹਮਾਰਾ ਸਿੱਖ ਪੰਥ ਨੇ ਉੱਥੇ ਜਿੱਦਾਂ not only ਲੰਗਰ but also putting out the fires, ਉਹ ਖੜੇ ਹੋਏ ਸੀ। There was ਜਦੋਂ ਅਸੀਂ ਕੋਵਿਡ ਹੋ ਰਿਹਾ ਸੀ, ਅਸੀਂ ਖਲੋਂਦੇ ਸੀ, ਲਾਈਕ ਲਿਟਰਲੀ ਜਿਹੜਾ ਸਾਡਾ ਲੋਕਲ ਗੁਰਦੁਆਰਾ ਇੱਥੇ ਸੈਂਟਰਲ ਲੰਡਨ ਮੈਂ, the ਖਾਲਸਾ ਜੱਥਾ, ਉਹ ਖਲੋਂਦਾ ਸੀ, not just to the people, to the homeless people, but ਡਾਕਟਰਾਂ ਨੂੰ, ਨਰਸਿਸ ਨੂੰ ਇੱਥੋਂ ਖਾਣਾ ਜਾਂਦਾ ਸੀ। ਲਾਈਕ this thought ਕਿ ਸਾਰਿਆਂ ਦਾ ਭਲਾ ਹੋਵੇ, ਕਿ ਅਸੀਂ ਕੀ ਕਰ ਸਕਦੇ ਹਾਂ, ਕ੍ਰਾਈਸਿਸ ਹੋਇਆ, ਆਹ ਸਿਚੁਏਸ਼ਨ ਆ, ਜਿੱਦਾਂ ਹੁਣ ਜਾਪਾਨ 'ਚ earthquake ਹੋਇਆ, ਜੇ ਜਦੋਂ ਅਫਗਾਨਿਸਤਾਨ में ਹਾਲੇ ਵੀ ਗੁਰਦੁਆਰੇ ਹੈ, ਉਹ ਗੁਰਦੁਆਰੇ ਹਾਲੇ ਵੀ ਸੋਚ ਰਹੇ ਹੈ
ਕਿ ਇੱਥੇ ਦੇ ਲੋਕ ਜਿੱਦਾਂ ਲਿਟਰਲੀ ਭੁੱਖੇ ਮਰਦੇ ਆ, ਅਸੀਂ ਕੀ ਕਰ ਸਕਦੇ ਆ, ਉਹ ਹਾਲੇ ਵੀ ਸੋਚਦੇ ਆ, ਉਹ ਹਾਲੇ ਵੀ ਉੱਥੇ ਸਿੱਖ ਹੈਗੇ ਆ ਤਾਂ ਜਿੱਦਾਂ they're not just flying the ਨਿਸ਼ਾਨ side, they're actually doing things in. So we have so many examples of this. ਨਵਾਂ ਸਾਲ ਅਸੀਂ ਸ਼ੁਰੂ ਤਾਂ ਕਰ ਲਿਆ, ਬਟ ਇਸ ਨਵੇਂ ਸਾਲ ਦੇ ਵਿੱਚ ਅਸੀਂ ਕੀ ਉਮੀਦਾਂ ਲੈ ਕੇ ਅੱਗੇ ਵਧ ਰਹੇ ਹਾਂ, ਭਾਵੇਂ ਉਹ ਸਾਡੇ ਆਪਣੇ ਲਈ ਇੰਡੀਵਿਜੂਅਲ ਲੈਵਲ 'ਤੇ ਹੋਣ, ਭਾਵੇਂ ਉਹ ਆਪਣੇ ਪਰਿਵਾਰ ਲਈ ਕੀ ਅਸੀਂ ਗੋਲਸ ਇਸ ਸਾਲ ਅਕੰਪਲਿਸ਼ ਕਰਨਾ ਚਾਹੁੰਦੇ ਹਾਂ, ਜਾਂ ਕਮਿਊਨਿਟੀ ਦੇ ਤੌਰ 'ਤੇ ਕਿੱਥੇ ਅਸੀਂ ਆਪਣੀ ਕਮਿਊਨਿਟੀ ਨੂੰ, ਆਪਣੇ ਪੰਥ ਨੂੰ, ਆਪਣੇ ਵਰਗਿਆਂ ਨੂੰ ਵੇਖਦੇ ਹਾਂ, ਉਸ ਤੋਂ ਵੀ ਇਲਾਵਾ ਕਿੱਥੇ ਅਸੀਂ ਸੁਸਾਇਟੀ ਨੂੰ ਜਾਂਦੇ ਹੋਏ ਵੇਖਦੇ ਹਾਂ। ਆਖਿਰਕਾਰ ਸਾਡੇ ਗੁਰੂਆਂ ਨੇ ਕਿਹਾ ਹੈ, ਸਰਬੱਤ ਦਾ ਭਲਾ, ਅਸੀਂ ਅਰਦਾਸ ਵਿੱਚ ਸਿਰਫ ਆਪਣੇ ਲਈ ਨਹੀਂ ਸਾਰਿਆਂ ਲਈ ਅਰਦਾਸ ਕਰਦੇ ਹਾਂ। ਸੋ ਜਦੋਂ ਅਸੀਂ ਇਸ ਨਹੀਂ ਤੁਸੀਂ ਕਹਿ ਲਓ ਟਰਬੂਲੈਂਟ ਕਰੰਟ ਇਨਵਾਇਰਮੈਂਟ ਦੇ ਵਿੱਚ ਰਹਿ ਰਹੇ ਹਾਂ, ਕਿਸ ਤਰ੍ਹਾਂ ਅਸੀਂ ਇੱਕ ਪਾਸੇ ਪੋਜ਼ੀਟਿਵ ਆਪਦੇ ਗੋਲਸ ਆਪਣੇ ਅੱਗੇ ਰੱਖ ਸਕਦੇ, ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਇੱਕ ਪੋਜ਼ੀਟਿਵ ਤੁਸੀਂ ਕਹਿ ਲਓ ਮਾਈਂਡਸੈਟ ਉਹਨਾਂ ਦੇ ਵਿੱਚ ਇਨਸਟਿਲ ਕਰ ਸਕਦੇ ਹਾਂ, ਉਹਦੇ ਨਾਲ ਹੀ ਇਸ ਦੁਨੀਆ ਦੇ ਵਿੱਚ ਕਿਸ ਤਰ੍ਹਾਂ ਅੱਗੇ ਵਧਣਾ ਹੈ, ਇਹਦੇ ਬਾਰੇ ਡਿਸਕਸ਼ਨ ਹੋ ਰਹੀ ਹੈ। ਜਿਸ ਤਰ੍ਹਾਂ ਤੁਹਾਨੂੰ ਦੱਸਿਆ ਹੈ, ਸਾਡੀ ਕਮਿਊਨਿਟੀ ਵਿੱਚੋਂ ਇੱਕ ਸ਼ਾਈਨਿੰਗ ਸਟਾਰ, ਸਾਡੀ ਆਪਣੀ ਪੰਜਾਬੀ ਤੁਸੀਂ ਕਹਿ ਲਓ ਇੱਕ ਥਾਟ ਲੀਡਰ, ਕਮਿਊਨਿਟੀ ਲੀਡਰ ਅੱਜ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਜੁੜੇ ਹੋਏ ਹਨ। ਡਾਕਟਰ ਮਨਦੀਪ ਜੀ, ਵੈਲਕਮ ਬੈਕ। ਡਾਕਟਰ ਮਨਦੀਪ ਜੀ, ਜਦੋਂ ਅਸੀਂ ਤੁਹਾਡੇ ਨਾਲ ਜੁੜਦੇ ਹਾਂ, ਗੱਲ ਕਰਦੇ ਹਾਂ, ਲੱਗਦਾ ਨਹੀਂ ਕਿ ਤੁਹਾਡੀ ਇੰਨੀ ਪ੍ਰੋਲਿਫਿਕ ਬੈਕਗਰਾਊਂਡ ਹੈਗੀ, ਭਾਵੇਂ ਉਹ ਐਕੈਡੈਮਿਕ ਤੌਰ 'ਤੇ ਹੋਏ, ਇੱਥੇ USA ਦੇ ਵਿੱਚ ਕਿਸੇ ਨੂੰ ਤੁਸੀਂ ਕਹੋ ਕਿ ਹਾਂਜੀ ਅਸੀਂ ਆਈਵੀ ਲੀਗ ਐਜੂਕੇਟਿਡ ਹੈਗੇ, ਦੈਟਸ ਅ ਪ੍ਰੀਟੀ ਬਿਗ ਡੀਲ, ਬਟ UK ਦੇ ਵਿੱਚ, ਯੂਰਪ ਦੇ ਵਿੱਚ ਇਹ ਕਹਿਣਾ ਕਿ ਆਕਸਫੋਰਡ, ਕੈਂਬਰਿਜ ਇਹੋ ਜਿਹੀ ਇੰਸਟੀਟਿਊਸ਼ਨ ਤੋਂ ਕੋਈ ਪੜ੍ਹਿਆ ਹੋਇਆ, ਇਟਸ ਬਿਯੋਂਡ ਇੰਪ੍ਰੈਸਿਵ, ਰਾਈਟ? ਇਹਦੇ ਕੋਈ ਲਫ਼ਜ਼ ਨਹੀਂ ਹੈਗੇ, ਬਟ ਤੁਹਾਨੂੰ ਇਨ ਸਾਰੀ ਇੰਸਟੀਟਿਊਸ਼ਨਸ ਦਾ ਨਾ ਕਿ ਸਿਰਫ ਤਜਰਬਾ, ਤੁਸੀਂ ਆਪ ਉਹਨਾਂ ਦੇ ਇੱਕ ਸਟੂਡੈਂਟ ਰਹਿ ਚੁੱਕੇ ਹੋ, ਐਂਡ ਔਨ ਟਾਪ ਆਫ ਦੈਟ ਅੱਜ ਦੀ ਡੇਟ ਦੇ ਵਿੱਚ ਤੁਸੀਂ ਵੱਡੇ ਵੱਡੀ ਕੰਪਨੀਜ਼ ਨੂੰ ਵੀ ਗਾਈਡੈਂਸ ਆਫਰ ਕਰਦੇ ਹੋ ਕਿ ਕਿਸ ਤਰ੍ਹਾਂ ਜਿੱਥੇ ਬਿਜ਼ਨੈਸਿਸ ਸਟ੍ਰੈਟੇਜਾਈਜ਼ ਕਰ ਸਕਦੇ ਹੈ, ਇੱਕ ਥਾਟ ਲੀਡਰਸ਼ਿਪ ਲੈ ਕੇ ਆ ਸਕਦੇ ਹੈ ਆਪਣੇ ਵਰਕ ਫੋਰਸਿਸ ਲਈ, ਉਹਦੇ ਵਿੱਚ ਤੁਸੀਂ ਇਨਵੋਲਵਡ ਹੋ, ਇਹਦੇ ਬਾਰੇ ਵੀ ਗੱਲ ਕਰਾਂਗੇ। ਬਟ ਡਾਕਟਰ ਮਨਦੀਪ ਜੀ, you have this natural positivity about you, and ਅੱਜ ਦੀ ਡੇਟ ਦੇ ਵਿੱਚ ਜਿੱਥੇ ਦੁਨੀਆ ਦੇ ਵਿੱਚ ਅਨਫੋਰਚੂਨੇਟਲੀ ਇੰਨੀ ਨੈਗੇਟਿਵਿਟੀ ਫੈਲੀ ਹੋਈ ਹੈ, ਆਈ ਮੀਨ ਬੰਦਾ ਫੋਨ 'ਤੇ ਇੰਸਟਾਗ੍ਰਾਮ, ਸੋਸ਼ਲ ਮੀਡੀਆ ਐਪਸ ਵੀ ਨਹੀਂ ਖੋਲ੍ਹ ਸਕਦਾ ਵਿਦਆਊਟ ਸੀਇੰਗ ਦ ਅਟਰੋਸਿਟੀਜ਼ ਜੋ ਕਿ ਸਾਡੀ ਅੱਖਾਂ ਅੱਗੇ ਹਰ ਰੋਜ਼ ਹੋ ਰਹੀਆਂ। I mean, to think about what's taking place in Gaza and all of the tragedies that have taken place in that region for the last few months, and ਉਹਦੇ ਨਾਲ ਹੀ Ukraine, and on top of all of that, ਅਗਰ ਅਸੀਂ ਅਮਰੀਕਾ ਵੱਲ ਵੇਖੀਏ, ਇੰਨੀ ਇੱਕ ਨਰਵਸਨੈਸ, ਇੱਕ ਐਂਗਜ਼ਾਇਟੀ ਇੱਥੇ ਦੇ ਲੋਕਾਂ ਦੇ ਵਿੱਚ ਹੈਗੀ, ਕਿਉਂਕਿ 2024 ਸ਼ੁਰੂ ਹੋ ਚੁੱਕਿਆ ਹੈ, 11 ਮਹੀਨਿਆਂ ਦੇ ਵਿੱਚ ਇੱਕ ਨਵਾਂ ਪ੍ਰੈਜ਼ੀਡੈਂਟ ਸਾਡੇ ਸਾਰਿਆਂ ਅੱਗੇ ਖੜਾ ਹੋਏਗਾ ਹੋਪਫੁਲੀ। ਇਸ ਸਾਰੇ ਕਲਾਈਮੇਟ ਦੇ ਵਿੱਚ ਡਾਕਟਰ ਮਨਦੀਪ ਜੀ, ਹਾਊ ਡੂ ਵੀ ਸਟੇ ਪੋਜ਼ਿਟਿਵ, ਹਾਊ ਡੂ ਵੀ instill positivity in our kids and our families? Well, ਇੱਕ ancient wisdom ਸਾਨੂੰ ਕਹੂਗੀ ਕਿ change what you can and forget the rest, right? What you can't change, don't worry about. ਕਿ ਕਿਹੜੀ ਚੀਜ਼ ਤੁਸੀਂ ਨਹੀਂ ਬਦਲ ਸਕਦੇ, ਕਿਹੜੀ ਚੀਜ਼ ਕੋ influence ਚ impact ਨਹੀਂ ਹੈਗਾ, ਉਹਦੇ ਬਾਰੇ ਕਾਹਤੇ ਫਿਕਰ ਕਰਨਾ ਆ। My baby always used to say, ਮੈਨੂੰ ਕੀ? I love that because right now Bangladesh में elections ਹੋ ਰਹੇ ਆ, and ਉੱਥੇ ਹਾਲਤ ਇੱਦਾਂ ਆ ਕਿ opposition ਵੀ ਕਾਫੀ imprisonment ਚ ਆ। ਉੱਥੇ ਦਾ the Nobel Prize winner Muhammad Yunus, ਉਹਨਾਂ ਨੇ ਗ੍ਰਾਮੀਣ ਬੈਂਕ just Bangladesh में नहीं, सारी दुनिया च शुरू किया है, even America च शुरू किया है. It's so obviously right, but they're being really persecuted right now. So ਜਦੋਂ ਇੰਨੇ like amazing thought leaders में persecution ਹੁੰਦੀ ਹੈ, ਜੇ ਉਹਨਾਂ ਦੇ ਸਾਲ ਹੀ ਏਦਾਂ ਸ਼ੁਰੂ ਹੋਇਆ, ਅਸੀਂ ਕੌਣ ਹੁੰਦੇ ਜਦ ਅਸੀਂ 11ਵਾਂ ਮਹੀਨੇ ਬਾਰੇ ਫਿਕਰ ਕਰਦੇ ਹਾਂ। ਮੈਂ ਇੰਗਲੈਂਡ में ਸਾਡਾ ਪ੍ਰਾਈਮ ਮਿਨਿਸਟਰ ਰਿਸ਼ੀ ਸੁਨਕ, ਐਕਚੁਅਲੀ ਸਾਡਾ ਪੰਜਾਬੀ ਪ੍ਰਾਈਮ ਮਿਨਿਸਟਰ ਰਿਸ਼ੀ ਸੁਨਕ, ਉਹਨੂੰ ਐਕਚੁਅਲੀ ਐਟ ਦ ਮੋਮੈਂਟ ਕ੍ਰਿਟਿਸਿਜ਼ਮ ਮਿਲ ਰਹੀ ਹੈ ਕਿ ਉਹ ਕਹਿੰਦਾ ਮੈਂ ਮਈ ਦੇ ਮਹੀਨੇ ਮੈਂ ਇਲੈਕਸ਼ਨ ਨਹੀਂ ਕਰਨੀ, ਐਂਡ ਨੋਰਮਲੀ ਵੀ ਹੈਵ ਆਰ ਇਲੈਕਸ਼ਨਸ ਇਨ ਮਈ, ਐਂਡ ਉਹ ਕਹਿੰਦਾ ਮੈਂ ਮਾਈਟ ਬੀ ਐਂਡ ਆਫ ਦ ਈਅਰ ਕਰੂੰਗਾ, ਲਾਈਕ ਲੇਟਰ ਔਨ ਇਨ ਦ ਈਅਰ, ਮਾਈਟ ਬੀ ਕਿ ਯਾਰ ਮੈਂ ਮਹੀਨੇ ਵਿੱਚ ਪਤਾ ਨਹੀਂ ਸਾਨੂੰ ਕਦੋਂ, ਬਟ
he's right. ਸਾਡੇ ਹੱਥਾਂ 'ਚ ਤਾਂ ਹੈਗਾ, ਉਹਦੇ ਹੱਥਾਂ 'ਚ ਹੈ. And ਅਸੀਂ ਕੌਣ ਹੁੰਦੇ ਆ ਕਹਿਣ ਲਈ ਕਿ we know what's right or wrong, but I think ਕਿ ਸਾਕੋ ਇੰਨਾ ਤਾਂ faith ਹੈਗੀ ਆ ਕਿ ਜੋ ਕੁਛ ਹੋ ਰਿਹਾ ਆ, there's a reason for it. Like ਸ਼ਾਇਦ ਅਸੀਂ ਸਾਨੂੰ ਕੁਛ ਸਿੱਖਣਾ ਪਵੇ, ਸ਼ਾਇਦ ਸਾਡੀ country ਨੂੰ ਇਸ time ਦੇ through ਜਾਣਾ ਪਵੇ ਕਰਕੇ that we will get to a better place, so we have to learn the lessons we have to learn. So ਜੋ ਕੁਛ ਵੀ ਹੋ ਰਿਹਾ ਹੈ, let's not see it as everything has to be perfect. Let's see it ਕਿ ਸਾਡੀ ਭਲਾ ਲਈ ਹੋਵੇ, ultimately ਭਲਾ ਲਈ ਹੋਵੇ, ਸਾਰਿਆਂ ਦੇ ultimately ਭਲਾ ਲਈ ਹੋਵੇ. ਜਿੱਦਾਂ ਸਾਡਾ ultimate prayer ਹੁੰਦਾ ਹੈ ਕਿ ਸਾਡਾ ਕੰਮ ਹੈ to try our best ਕਿ should trustworthy, honest, hard ਕੰਮ ਕਰਨਾ, and the rest you leave. ਫਲ ਉਹਨਾਂ ਉੱਪਰ ਰਹਿੰਦੋ. Yeah. Do your best and leave the rest. Do your best. ਜਿੱਦਾਂ ਉਹ ਸਾਖੀ ਸੀਗੀ ਨਾ ਕਿ ਭਾਵੇਂ ਜਿੱਥੇ ਪੂਰੇ ਜੰਗਲ 'ਚ ਅੱਗ ਲੱਗੀ, ਸਾਰੇ ਜਾਨਵਰ ਦੌੜ ਗਏ ਤੇ ਇੱਕ ਚਿੜੀ ਆਪਣੇ ਚੁੰਝ ਦੇ ਵਿੱਚ ਇੱਕ ਬੂੰਦ ਪਾਣੀ ਲੈ ਕੇ ਪਾ ਰਹੀ ਹੈ ਤੇ ਕੋਈ ਉਹਨੂੰ ਪੁੱਛਦਾ ਕਿ ਤੇਰੇ ਇਹਦੇ ਨਾਲ ਕੀ ਫਰਕ ਪੈਣਾ ਹੈ, ਤਾਂ ਪੂਰਾ ਜੰਗਲ ਅੱਗ 'ਚ ਇਸ ਵੇਲੇ ਵਿੱਝਿਆ ਪਿਆ ਹੈ, ਤੂੰ ਕੀ ਕਰ ਰਹੀ ਹੈ? ਉਹ ਚਿੜੀ ਕਹਿੰਦੀ ਕਿ ਐਟਲੀਸਟ ਮੈਂ ਆਪਣਾ ਕੰਮ ਤਾਂ ਕਰ ਰਹੀ ਹਾਂ, ਬਾਕੀ ਸਾਰੇ ਨੱਠ ਗਏ, ਬਟ ਕੋਈ ਮੈਨੂੰ ਬਾਅਦ 'ਚ ਪੁੱਛੇਗਾ ਤੂੰ ਕੀ ਕੀਤਾ ਆਪਣੇ ਘਰ ਨੂੰ ਬਚਾਉਣ ਲਈ, ਤੇ ਮੇਰੇ ਕੋਲ ਜਵਾਬ ਹੋਏਗਾ. ਤੇ ਅਸੀਂ ਸਾਰਿਆਂ ਨੂੰ ਆਪਣਾ ਰੋਲ ਅਦਾ ਕਰਨਾ ਚਾਹੀਦਾ, ਭਾਵੇਂ ਉਹ ਛੋਟਾ ਹੋਏ ਵੱਡਾ ਹੋਏ. ਜੰਪਿੰਗ ਫਰੋਮ society's issues, ਜੋ ਕਿ ਜਿਸ ਤਰ੍ਹਾਂ ਤੁਸੀਂ ਕਿਹਾ really ਸਾਡੇ ਹੱਥ ਦੇ ਵਿੱਚ ਅਸੀਂ ਕਿੰਨੀ ਕੁ ਉਹਨਾਂ ਉੱਤੇ impact ਲੈ ਕੇ ਆ ਸਕਦੇ ਹੈ is a very valid point. Moving towards some of the more day-to-day issues, right? ਜਦੋਂ ਅਸੀਂ ਬਿਜ਼ਨਸ ਵੱਲ ਵੇਖਦੇ ਹਾਂ, ਖਾਸ ਕਰਕੇ ਸਾਡੀ ਕਮਿਊਨਿਟੀ ਲਈ, ਸਾਡੀ ਕਮਿਊਨਿਟੀ 'ਚ ਇੰਨੇ entrepreneurs ਹੈਗੇ ਲੋਕਾਂ ਨੇ ਜਿਨ੍ਹਾਂ ਨੇ ਆਪਣੇ ਹੱਥਾਂ ਦੇ ਨਾਲ ਵੱਡੇ ਵੱਡੇ ਕਾਰੋਬਾਰ ਬਣਾਏ ਹਨ ਜਾਂ ਇਹੋ ਜਿਹੇ ਬਿਜ਼ਨਸਿਸ ਨੂੰ ਸਸਟੇਨ ਕੀਤਾ ਹੈ ਜਿਹਦੇ ਕਰਕੇ ਉਹਨਾਂ ਦੇ ਪਰਿਵਾਰ ਅੱਜ ਇੱਕ ਸੁਖੀ ਚੈਨ ਦੀ ਜ਼ਿੰਦਗੀ ਜੀ ਰਹੇ ਹੈਗੇ. ਉਨ entrepreneurs ਲਈ, and I know this is something that you do now as a day job almost, so there's a lot of secret sauce here that I'm sure we don't have time for, that you probably want to delve into deeper at a different time. But Dr. Mandeep ji, agar tusi kuch sanu mada mota aj dasna hoye khas karke businesses ਲਈ, how should we be thinking, the entrepreneurs amongst us, success ਬਾਰੇ, ਆਪਣੀ ਟੀਮ ਬਾਰੇ ਕਿ ਕਿਸ ਤਰ੍ਹਾਂ ਅਸੀਂ ਗਰੋ ਕਰ ਸਕਦੇ ਹਾਂ, ਐਂਡ ਉਹ ਵੀ ਇੱਕ ਰਿਸਪੌਂਸਿਬਲ ਮੋਰਲ ਤਰੀਕੇ ਦੇ ਨਾਲ, ਬਿਕੋਜ਼ ਬਿਜ਼ਨਸ ਲੋਕਾਂ ਨੂੰ ਲੁੱਟਣ ਬਗੈਰ ਵੀ ਕੀਤਾ ਜਾ ਸਕਦਾ ਹੈ, ਇਮਾਨਦਾਰੀ ਦੇ ਨਾਲ ਵੀ ਬਿਜ਼ਨਸ ਕੀਤਾ ਜਾ ਸਕਦਾ ਹੈ, ਰਾਈਟ? ਸੋ ਇਹਦੇ ਉੱਤੇ ਤੁਸੀਂ ਸਾਨੂੰ ਕੀ ਦੱਸ ਸਕਦੇ ਹੋ? So ਇੱਕ phrase ਹੁੰਦੀ ਆ which I really live by, culture eats strategy for breakfast. Meaning ਜਿਹੜਾ environment ਹੈ, ਜਿਹੜਾ ਮਾਹੌਲ ਬਣਾਉਂਦੇ ਆ ਤੁਸੀਂ ਆਪਣੇ office में, अपनी team ਦੇ साथ, अपने company में, ਉਹ crucial ਹੈ, ਉਹ ਬਹੁਤ ਹੀ important ਹੈ. ਪਹਿਲਾਂ ਤਾਂ ਕੋਈ ਉੱਥੇ ਕੰਮ ਕਰਨਾ ਚਾਹੂਗਾ ਜਾਂ ਨਹੀਂ, ਤੁਸੀਂ ਉੱਥੇ ਕੰਮ ਕਰਨਾ ਚਾਹੁੰਦੇ ਆ ਜਾਂ ਨਹੀਂ, ਤੁਸੀਂ ਉੱਥੇ ਖੁਸ਼ ਹੋ ਕੇ ਜਾਂਦੇ ਆ ਜਾਂ ਨਹੀਂ. And I think, JC, that is 100%, for that culture, 100% is based on your values. So it's not some document collecting dust on some top shelf. It should be really core, front, core and center. Karke jado sada environment right hove, then honestly, tusi chardi kala na onde a kam te, and what you think you can achieve grows multitude, amplifies. It really amplifies and has a way of inspiring much more than you thought you could do, and it brings out the best in your team. So jera asi kaam karde hain company ach, it's to have it that the company, the team, the organization, the idea is lit with the possibility and the inspiration and the action, rather than all the problems and, oh my God, now the stock market is doing this, or now we're in this kind of environment. We have to let go of the external environment and deal with the internal environment. And that means both ourselves as individuals, and then as our team. And ahi mera kaam hai a lot. I'm speaking a lot in organizations
to do this. And what kind in of organizations, organizations but also do you in speak with? I'd love to know what kind of orgs, because you know ਜਦੋਂ ਅਸੀਂ ਸੋਚਦੇ ਹਾਂ ਕਿ ਅਸੀਂ ਕੀ ਕਿਸੇ ਹੋਰ ਬਿਜ਼ਨਸ ਤੋਂ ਸਿੱਖ ਸਕਦੇ ਹਾਂ, but a lot of the principles are the same, right? That makes a business successful at the end of the day. So ਕਿਸ ਤਰ੍ਹਾਂ ਦੀ companies ਦੇ ਨਾਲ ਤੁਸੀਂ ਇਹੋ ਜਿਹੀ ਇਹ service specifically ਇਸ ਵੇਲੇ provide ਕਰ ਰਹੇ ਹੋ? Well, a few weeks ago, I was at Goldman Sachs, the investment bank. Wow, Speaking of awesome. Goldman Sachs. Yeah. You might know of the furniture company IKEA. Yes. Everybody knows IKEA. Wow. They use the values compass a lot, and we've been working very closely with them. Or more closer to home, we were at the Bank of California. So both domestic companies and international global multinationals. Amazing. And what would you and say? even startups. And Dr. Mandeep, what would you say, you know, especially when we look at the values compass, ਤੁਹਾਡੀ book ਜੋ you know ਤੁਸੀਂ ਸਾਡੇ ਨਾਲ ਆ ਕੇ ਇੰਨੀ ਵਾਰੀ ਗੱਲ ਕੀਤੀ ਹੈ ਦੇ ਬਾਰੇ, what would you say were some of the things that resonated the most with these organizations when we talk about some of the values that they got to learn about from you? एक छोटी सी एग्जांपल दे सकती हैं. For example, sometimes ਅਸੀਂ ਬਹੁਤ ਹਰੀਚ ਹੁੰਦੇ ਆ to recruit diversely. ਕਿ ਅਸੀਂ ਬਹੁਤ ਤਰ੍ਹਾਂ ਦੇ people recruit ਕਰ ਲਈਏ, you know, ਸਾਨੂੰ ਕੋਈ criticize ਨਾ ਕਰਦੇ ਕਿ ਅਸੀਂ just Indian ਨੂੰ recruit ਕੀਤਾ, just ਗੋਰਿਆਂ ਨੂੰ recruit ਕਰਦੇ ਆ, ਜੇ ਏਦਾਂ ਕੋਈ. But ਅਸੀਂ ਉਹਨਾਂ ਨੂੰ include ਕਰਦੇ ਆ, like ਸਾਡੀ ਭਾਸ਼ਾ ਕਿਹੜੀ ਆ. For example, ਜੇ ਤੁਸੀਂ ਇੱਕ Muslim Somalian ਨੂੰ recruit ਕੀਤਾ ਆ, ਤੇ ਉਹ ਕਿਤੇ ਹੈਗਾ ਪਾਠ ਕਰਨ ਲਈ 5 ਵਾਰੀ ਦਿਨ ਚ, ਜੇ ਉਹ ਲਈ ਹਲਾਲ ਮੀਟ ਜਿਹਦਾ ਆਫਰ ਹੁੰਦੀ ਆ, ਜੇ ਉਹਦੇ ਕੋਲ ਦੋਸਤ, ਜੇ ਸਹੇਲੀਆਂ, ਜੇ even ਜਿਹੜਾ ਤੁਸੀਂ ਮਾਹੌਲ ਬਣਾਇਆ ਆਪਣੇ ਵਿੱਚ, is it 100% inclusive, that people can stay and bring their ideas and make your organization really a diverse melting pot. Because the best ideas are not going to come when we're all in an echo chamber saying the same thing. Right. The best ideas are when we say different things, and then we can arrive at something that's truly innovative. I love that. I love it. The best ideas are when we say different things and arrive to a conclusion. How wonderful. Once again, Dr. Mandeep, it's always such a insightful experience. ਜਦੋਂ ਵੀ ਤੁਸੀਂ ਸਾਡੇ ਨਾਲ ਜੁੜਦੇ ਹੋ, ਮਾੜੀ ਮੋਟੀ ਸਾਨੂੰ ਆਪਣੀ wisdom ਸਾਡੇ ਨਾਲ share ਕਰਦੇ ਹੋ. But really, it's the way that you look at the world that it ਜੋ ਸਾਨੂੰ ਥੋੜੀ ਜਿਹੀ guidance ਅੱਜ ਖਾਸ ਕਰਕੇ ਦਰਸ਼ਕਾਂ ਨੂੰ hopefully ਮਿਲੀ ਹੋਏਗੀ. What a wonderful way to look at the world and to look at ourselves as well. Action ਦੇ ਨਾਲ ਜ਼ਿਆਦਾ ਅਸੀਂ ਉੱਚੀ ਬੋਲ ਸਕਦੇ ਹਾਂ ਦੈਨ ਸਿਰਫ ਆਪਣੇ ਸ਼ਬਦਾਂ ਦੇ ਨਾਲ. ਸੋ ਐਕਸ਼ਨ ਦੇ ਵਿੱਚ ਸਾਨੂੰ ਫੋਕਸ ਕਰਨਾ ਚਾਹੀਦਾ ਹੈ, ਭਾਵੇਂ ਉਹ ਪਰਿਵਾਰਿਕ ਤੌਰ 'ਤੇ ਹੋਏ, ਪ੍ਰੋਫੈਸ਼ਨਲ ਤੌਰ 'ਤੇ ਹੋਏ, and certainly when we look at the world going forward. Dr. Mandeep ji, I think I might have to join us again come spring to talk a little bit more about this Rishi Sunak story. How interesting. But ਅੱਜ ਲਈ thank you so much ਤੁਸੀਂ ਸਾਡੇ ਲਈ ਟਾਈਮ ਕੱਢਿਆ, and once again ਤੁਹਾਨੂੰ ਨਵੇਂ ਸਾਲ ਦੀ ਲੱਖ ਵਧਾਈਆਂ. ਜੋ ਵੀ ਤੁਸੀਂ ਕਰੋ, ਉਮੀਦ ਕਰਦੇ ਹਾਂ ਉਹਦੇ ਵਿੱਚ ਤੁਹਾਨੂੰ ਚੜ੍ਹਦੀ ਕਲਾ ਹੀ ਪ੍ਰਾਪਤ ਹੋਏ. ਜ਼ਰੂਰ ਸਾਡੇ ਨਾਲ ਫਿਰ ਜੁੜਿਓ, ਬਟ ਹੁਣ ਸਾਨੂੰ ਦਿਓ ਇਜਾਜ਼ਤ. ਸਤਿ ਸ੍ਰੀ ਅਕਾਲ. ਸਤਿ ਸ੍ਰੀ ਅਕਾਲ ਜੀ. ਜੀ, ਟੇਕ ਕੇਅਰ. once again, ਦਰਸ਼ਕੋ, ਅਗਰ ਤੁਸੀਂ ਡਾਕਟਰ ਮਨਦੀਪ ਜੀ ਨਾਲ ਕਨੈਕਟ ਕਰਨਾ ਚਾਹੁੰਦੇ ਹੋ, ਤੁਸੀਂ ਕੋਈ ਕੁਐਸਚਨਸ, ਕਮੈਂਟਸ ਜਾਂ ਇਹਨਾਂ ਦੀ ਕਿਤਾਬ ਬਾਰੇ, ਇਹਨਾਂ ਦੀ ਇਨ ਪ੍ਰੋਫੈਸ਼ਨਲ ਸਰਵਿਸਿਜ਼ ਬਾਰੇ ਜਾਣਕਾਰੀ ਲੈਣਾ ਚਾਹੁੰਦੇ ਹੋ, ਤੁਸੀਂ ਸਾਨੂੰ ਵੀ ਲਿਖ ਸਕਦੇ ਹੋ info@jusbroadcasting.com, ਜਾਂ ਮੈਨੂੰ ਵੀ ਲਿਖ ਸਕਦੇ ਹੋ ਅੱਜ ਦੇ ਪ੍ਰੋਗਰਾਮ ਦੇ ਵੱਖ-ਵੱਖ ਟੌਪਿਕਸ ਨੂੰ ਲੈ ਕੇ aashmeeta@jusbroadcasting.com. ਹੁਣ ਸਾਨੂੰ ਵੀ ਦਿਓ ਇਜਾਜ਼ਤ. ਸਤਿ ਸ਼੍ਰੀ ਅਕਾਲ.